ਸੈਕਿੰਡ ਏਸੀ ਪਿੰਡ ਖੁੱਡੀਆਂ ਇੰਡੋਰ ਲੱਗ ਗਿਆ ਜੀ। ਬਸ ਆਊਟਡੋਰ ਲਾਉਂਦੇ ਆ। ਤਿਆਰੀ ਹੈਗੀ ਆ। ਆਪੇ ਆਪਣਾ ਵੈਕਿਊਮ ਗਰੀਬ ਵਿਚਾਰਾ ਉਹ ਵੀ ਆਪਣੀ ਟੂਲ ਕਿੱਟ ਜੀ। ਬਸ ਚੱਲੇ ਅਸੀਂ ਚਾਹ ਪੀ ਕੇ ਅਸੀਂ ਉੱਤੇ ਦੂਜਾ ਏਸੀ ਫਿੱਟ ਕਰਨ ਲੱਗੇ ਹਾਂ। ਬਸ ਅੱਧੇ ਪੌਣੇ ਘੰਟੇ ਦਾ ਕੰਮ ਹੈ ਜੀ। ਲੱਗ ਗਿਆ ਜੀ ਆਪਣਾ ਏਸੀ ਆਊਟਡੋਰ ਫਿੱਟ ਹੋ ਗਿਆ। ਬਸ ਆਪਾਂ ਇਹ 'ਚ ਹੁਣ ਥੋੜ੍ਹੀ ਜਿਹੀ ਗੈਸ ਘੱਟ ਹੈ। ਸਿਲੰਡਰ ਲਿਆਂਦਾ ਪਿਆ ਗੈਸ ਐਡ ਕਰਕੇ ਬਸ ਆ ਵੀ ਚਲਾ ਨਹੀਂ 10 ਮਿੰਟ ਤੱਕ। ਫਿਰ ਉਸ ਤੋਂ ਬਾਅਦ ਨੈਕਸਟ ਕਰੇ।